गुण में गुण नहीं कोई, क्यों कर कंत मिलावा होई। ना मैं रूप न बंके नैना, ना कुल ढंग ना मीठे बैन। जेता समुंद सागर नीर फरिया, तेते अवगन हमारे। दया करो किश मेहरे उपावो, डुबदे पत्थर तारे। परम सन्मान योग सतगुरु जी दी साजी निवाजी साध संगत सारे, करो कृपा मन बिरतियां कागर करो, रसना करो पवित्र बोलो सारे वाहेगुरु। जिनी संगत आवाज नहीं आई गज के बोलो जी वाहेगुरु। दोवें हाथ जोड़ो सीख चुका के गुरफते दी सांझ पाओ सारे, आखो जी वाहेगुरु जी का खालसा वाहेगुरु जी की फतेह। आप जी बड़े लंबे समय तो वक वक गुरु सवारियां पासों महापुरशां पासों उन्हां सत पुरशां दीआं वडियाईआं सरवण करदे आ रहे हो, और नाल ही जो पिछले दिनी नानक सार संपर्दा नूं कोई टारगेट करन दी कोशिश कीती गई, सो साध संगत जी आप जी दे चरणां विच मैं इक बेनती करां, किसे राजकाल दे विच किसे बंदे ने कोई गुनाह कीता बोलो वाहेगुरु वाहेगुरु। सारी संगत बोलो जी वाहेगुरु। किसे बंदे ने गुनाह कीता ते राजे वल्लों उन्हूं सजा ए दित्ती गई, कहिंदे इन्हूं चौंक दे विच खलार के रोड़े मार मार के इंदी मौत होवे, इंदी यही सजा है। फिर नाल अगला फरमान राजे ने ये करता, कहिंदा रोड़े ओ बंदा मारियो जिन्हें जिंदगी च कोई गलती ना कीती होवे। बोलो वाहेगुरु वाहेगुरु। सारे बोलो जी वाहेगुरु। इंदी मौत इस तरह होनी चाहिए, रोड़े मारो इन्हूं इन्हें गुनाह कीता, पर नाल अगली गल उन्हें ये कहती, कहिंदा रोड़े ओ बंदा मारियो जिन्हें जिंदगी दे विच कोई गुनाह ना कीता होया। जदों इन्नी गल कही तो सारयां दे हथ कंब गए, सारे कंब गए भी कोई ना कोई गलतियां तो साडे कोलों भी होईयां ने। मैं बेनती करा साध संगत जी, कोई भी बंदा परफेक्ट नहीं आ, कोई भी बंदा हथ खड़ा करके दावा नहीं कर सकता भी मैं जिंदगी दे विच कोई गुनाह नहीं कीता। मैं एक निक्का जिहा प्रमाण दे के अगे जावां। किसी ने पूछा, कहिंदे जे नहीं भुलदा तो एक रब नहीं भुलदा, जे नहीं गलती करदा तो एक रब गलती नहीं करदा, नहीं तो बंदा गलतियां का पुतला है। भुलण अंदर सब को अभुल गुरु करतार। जिन्हें भी बैठे हैं गलतियां के पुतले बैठे हैं, कहिंदे जदों आ गल कही तो किसी की जरूरत ना पई भी उन्होंने आण के रोड़ा मार दे। साध संगत जी समा बीतिया, फिर सजा दिती गई, कहिंदे जी हुण इहनूं सजा देनी आ, मारना तो है ही आ, मारना तो है ही आ, किवें ना किवें। कहिंदे ऐ करो इहनूं जेल विच बंद कर दिओ, कहिंदे समा आउण दिओ, कोई नहीं आप ही आपां कोई ना कोई इहदा हल कढ लांगे। उहने बैठे ने जेल विच, उहदे कोल कोई सुचे मोती सी, कोई पिछले पुन्न कह लो सी कोल, महापुरशां दा संग कीता सी। साध संगत जी एक मैं तुहाडे चरणां च बेनती करां, जदों रब ने कुछ करवाउणा बंदे कोलों जे ते करवाउणी चढ़ाई ते चंगी मत दे दिंदा माफ करिओ, ते जे नहीं चंगे पासे ते फिर इहो जिहा गुनाह करा दिंदा, आपे दे वडियाईआं आपे ही कर्म कराएंदा। कदे बंदे नूं आण के रब सोटा नहीं मारदा, कदे डांग नहीं मारदा, जदों बंदे तों माड़े पासे लाउणा बंदे की मत मार दिंदा है, बंदा अपने आप गुनाह करन वास्ते मजबूर हो जाता। मैं आप जी चरणां च बेनती करा, कहिंदे उहदे कोल कोई पिछले पुन्न सी, कोई सुचे मोती, उहने राजे नूं कहा, कहिंदा राजन मैं ते मारी जाणा, मेरी ते सज़ा मुकर्र हो गई आ। कहिंदे तूं ऐ कर, मेरे कोल कोई सुचे मोती ने, तूं इहनां मोतियां नूं लै जा, इह मोती उस थां ते जा के ला दी किसे धर्मी बंदे कोलों लवाई, जिथे मोती लाएगा उत्थे मोतियां दा बाग लग जाएगा। जदों उहने इन्नी गल कही ते राजे ने सोचा भी गुनाह ते मैं भी बड़े कीते ने, कहिंदा मैनू इन्हें आख्या किसे धर्मी बंदे कोलों, उन्हें अपने गुरु नूं कहा
ਜਿਹਦੇ ਕੋਲੋਂ ਉਹ ਗਿਆਨ ਲੈਂਦਾ ਸੀ ਆਪਣੇ ਗੁਰਦੇਵ ਨੂੰ, ਕਹਿੰਦਾ ਗੁਰਦੇਵ ਮੈਂ ਕਹਿੰਦਾ ਵਾ ਜਿਹੜੇ ਸੁੱਚੇ ਮੋਤੀ ਦੀ ਖੇਤੀ ਤੁਸੀਂ ਆਪਣੇ ਮੁਬਾਰਕ ਹੱਥਾਂ ਨਾਲ ਕਰੋ। ਉਹਨੇ ਸਾਰੀ ਗਾਥਾ ਦੱਸੀ ਅਤੇ ਜਿਹੜਾ ਉਹਦਾ ਗੁਰੂ ਸੀ ਉਹਦੇ ਵੀ ਹੱਥ ਪੈਰ ਕੰਬ ਕੇ, ਕਹਿੰਦਾ ਗਲਤੀਆਂ ਤਾਂ ਮੇਰੇ ਤੋਂ ਵੀ ਹੋਈਆਂ ਨੇ। ਬੋਲੋ ਵਾਹਿਗੁਰੂ, ਵਾਹਿਗੁਰੂ, ਸਾਰੇ ਬੋਲੋ ਵਾਹਿਗੁਰੂ। ਉਹ ਗਲਤੀਆਂ ਤਾਂ ਮੇਰੇ ਤੋਂ ਵੀ ਹੋਈਆਂ, ਕਹਿੰਦਾ ਮੈਂ ਆਪਣੇ ਵੱਡੇ ਗੁਰੂ ਕੋਲ ਜਾਣਾ ਜਿਹਦੇ ਕੋਲੋਂ ਮੈਂ ਸਭ ਕੁਝ ਸਿੱਖਿਆ। ਆਪਣੇ ਵੱਡੇ ਗੁਰੂ ਨੂੰ ਜਾ ਕੇ ਕਹਿੰਦਾ ਆਹ ਮੋਤੀ ਤੁਸੀਂ ਆਪਣੇ ਸੋਹਣੇ ਮੁਬਾਰਕ ਹੱਥਾਂ ਨਾਲ ਧਰਤੀ ਦੇ ਵਿੱਚ ਬੀਜ ਦਿਓ, ਇਹਨੂੰ ਬਾਗ ਲੱਗਣਗੇ, ਫੁੱਲ ਫਲ ਲੱਗਣਗੇ। ਉਹਨੇ ਸਾਰਾ ਕਾਰਨ ਪੁੱਛਿਆ, ਉਹਨੇ ਸਾਰੀ ਗਾਥਾ ਦੱਸੀ। ਉਹਦੇ ਗੁਰੂ ਦੇ ਫਿਰ ਹੱਥ ਪੈਰ ਕੰਬ ਕੇ, ਕਹਿੰਦਾ ਗਲਤੀਆਂ ਤਾਂ ਮੇਰੇ ਤੋਂ ਵੀ ਕੀਤੀਆਂ ਨੇ। ਬੋਲੋ ਵਾਹਿਗੁਰੂ, ਵਾਹਿਗੁਰੂ। ਸਾਤ ਸੰਗਤ, ਬੰਦੇ ਦੀ ਇੱਕ ਫਿਤਰਤ ਬਣ ਜਾਂਦੀ ਆ, ਬੰਦਾ ਸਿਰਫ ਗੁਨਾਹਾਂ ਯਾਦ ਕਰਦਾ, ਕੋਈ ਗੁਣ ਭੁੱਲ ਜਾਂਦਾ, ਸਿਰਫ ਸਾਨੂੰ ਗਲਤੀਆਂ ਚੇਤੇ ਰਹਿ ਜਾਂਦੀਆਂ। ਅੱਗੇ ਜਾ ਕੇ ਫਿਰ ਕੀ ਹੋਇਆ, ਰਾਜੇ ਨੂੰ ਸਾਰੀ ਗੱਲ ਸਮਝ ਆਉਣ ਲੱਗ ਪਈ ਵੀ ਇਹ ਕੀ ਕਰਵਾਉਣਾ ਚਾਹੁੰਦਾ, ਕਹਿਣਾ ਕੀ ਚਾਹੁੰਦਾ, ਕੀ ਗੱਲ ਇਹਨੇ ਦੱਸਣੀ ਚਾਹੁੰਦਾ। ਕਹਿੰਦਾ ਜੀ ਮੈਂ ਕੀ ਦੱਸਣਾ, ਤੁਹਾਨੂੰ ਸਾਰਾ ਕੁਝ ਦੀਦਾ ਹੀ ਪਿਆ, ਜੇ ਤੁਹਾਡੇ ਐਡੇ ਐਡੇ ਵੱਡੇ ਗੁਰੂ ਗਲਤੀ ਕਰ ਸਕਦੇ ਆ, ਅਤੇ ਕਹਿੰਦਾ ਜੇ ਮੇਰੇ ਕੋਲੋਂ ਇੱਕ ਗਲਤੀ ਹੋ ਗਈ ਤਾਂ ਐਡੀ ਵੱਡੀ ਗੁਨਾਹ ਦੀ ਸਜ਼ਾ ਕਾਹਤੋਂ ਦਿੱਤੀ ਜਾ ਰਹੀ ਆ। ਪਰ ਇਹਦਾ ਮਤਲਬ ਇਹ ਨਹੀਂ ਆ, ਹੁਣ ਮੈਂ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਾਂ। ਵੇਖਣ ਦਾ ਇੱਕ ਨਜ਼ਰੀਆ ਬੰਦੇ ਦਾ ਗਲਤ ਹੋ ਜਾਂਦਾ। ਬਾਬਾ ਵਿਲੰਬਰ ਸਿੰਘ ਜੀ ਦੱਸ ਰਹੇ ਸੀ ਆਪੋ ਆਪਣਾ ਵੇਖਣ ਦਾ ਇੱਕ ਤਰੀਕਾ ਹੁੰਦਾ। ਤੁਸੀਂ ਕਦੇ ਜਾ ਕੇ ਆਪਣੇ ਬੈੱਡ ਤੋਂ ਆਪਣੇ ਮੰਜੇ ਤੋਂ ਕਦੇ ਪਛਾਣ ਨੂੰ ਸਿਰ ਕਰਕੇ ਵੇਖਿਓ, ਤੁਹਾਨੂੰ ਤੁਹਾਡਾ ਘਰ ਪੁੱਠਾ ਲੱਗਣ ਲੱਗ ਪਏਗਾ। ਇਹਦਾ ਮਤਲਬ ਇਹ ਨਹੀਂ ਹੈ ਵੀ ਤੁਹਾਡਾ ਘਰ ਸੱਚਮੁੱਚ ਹੀ ਪੁੱਠਾ ਹੋ ਗਿਆ, ਇਹਦਾ ਮਤਲਬ ਇਹ ਨਹੀਂ ਹੈ ਵੀ ਤੁਹਾਡਾ ਘਰ ਹੀ ਸਾਡਾ ਪੁੱਠੇ ਪਾਸੇ ਹੋ ਗਿਆ, ਛੱਤ ਥੱਲੇ ਆ ਗਈ, ਧਰਤੀ ਤਾਂ ਹੋ ਗਈ ਆ। ਤੁਹਾਡਾ ਵੇਖਣ ਦਾ ਤਰੀਕਾ ਗਲਤ ਸੀ, ਤਾਂ ਕਰਕੇ ਸਾਰਾ ਕੁਝ ਹੀ ਗਲਤ ਦਿਸਣ ਲੱਗ ਪਿਆ। ਆ ਸਾਡੀ ਅੱਖ ਆ ਲੱਖਾਂ ਮੀਲ ਤੱਕ ਵੇਖ ਸਕਦੀ ਆ, ਪਰ ਜਿੱਦਣ ਇਸ ਅੱਖ ਦੇ ਵਿੱਚ ਕੱਖ ਪੈ ਜੇ ਸਾਨੂੰ ਐਡੀ ਨੇੜੇ ਬੈਠਾ ਵੀ ਕੋਈ ਨਹੀਂ ਦੀਦਾ। ਬਸ ਫਰਕ ਹੁੰਦਾ ਇੱਕ ਵੇਖਣ ਦਾ ਨਜ਼ਰੀਆ ਹੁੰਦਾ। ਪਰ ਜਿਹੜੇ ਲੋਕਾਂ ਨੇ ਬਾਬਾ ਆਨੰਦ ਸਿੰਘ ਜੀ 'ਤੇ ਅੱਜ ਟਾਰਗੇਟ ਕੀਤਾ, ਮੈਂ ਬੇਨਤੀ ਕਰਾਂ, ਸੁਣ ਲਓ ਹੁਣ। ਬਾਬਾ ਜੀ, ਬਾਬਾ ਆਨੰਦ ਸਿੰਘ ਜੀ ਮਹਾਰਾਜ ਜੀ, ਉਹਨਾਂ ਦੇ ਘਰ 'ਤੇ ਦੂਸ਼ਣਬਾਜ਼ੀ ਕੀਤੀ ਆ। ਜਿਹੜੇ ਬਾਬਾ ਆਨੰਦ ਸਿੰਘ ਨੂੰ ਪਿਆਰ ਕਰਦੇ ਇੱਕ ਵਾਰੀ ਗੱਜ ਕੇ ਬੋਲੋ ਵਾਹਿਗੁਰੂ, ਵਾਹਿਗੁਰੂ। ਜਿਹੜੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੂੰ ਪਿਆਰ ਕਰਦੇ ਗੱਜ ਕੇ ਬੋਲਿਓ, ਵਾਹਿਗੁਰੂ। ਬਾਬਾ ਸਾਧੂ ਸਿੰਘ ਜੀ, ਬਾਬਾ ਕੁੰਦਨ ਸਿੰਘ ਜੀ, ਬਾਬਾ ਨਰਾਇਣ ਸਿੰਘ ਜੀ ਨੂੰ ਪਿਆਰ ਕਰਨ ਵਾਲੇ ਗੱਜ ਕੇ ਬੋਲਿਓ, ਵਾਹਿਗੁਰੂ। ਬਾਬਾ ਲੱਖਾ ਸਿੰਘ ਜੀ ਮਹਾਂਪੁਰਸ਼ਾਂ ਨੂੰ ਪਿਆਰ ਕਰਨ ਵਾਲੇ ਗੱਜ ਕੇ ਬੋਲਿਓ, ਵਾਹਿਗੁਰੂ। ਅਸੀਂ ਬਾਬਾ ਆਨੰਦ ਸਿੰਘ ਜੀ ਦੇ ਦਰਸ਼ਨ ਨਹੀਂ ਕੀਤੇ, ਅਸੀਂ ਬਾਬਾ ਈਸ਼ਰ ਸਿੰਘ ਜੀ ਦੇ ਦਰਸ਼ਨ ਨਹੀਂ ਕੀਤੇ, ਪਰ ਮੈਂ ਇੱਕ ਹੱਡ ਬੀਤੀ ਮੈਂ ਕਹਿ ਕੇ ਸਮਾਪਤੀ ਕਰਨੀ, ਇੱਕ ਧਾਰਨਾ ਪੜ੍ਹ ਕੇ। ਪਿਛਲੇ ਦਿਨੀ ਮੇਰੇ ਮਾਤਾ ਜੀ ਉਹਨਾਂ 'ਤੇ ਕੋਈ ਭਾਣਾ ਇਸ ਤਰ੍ਹਾਂ ਦਾ ਵਰਤ ਗਿਆ, ਮੈਂ ਇੱਥੇ ਸੀ ਬਾਬਾ ਜੀ ਦੇ ਕੋਲ ਕੀਰਤਨ 'ਤੇ ਆਇਆ ਜੀ, ਮੈਂ ਬਾਬਾ ਜੀ ਦੇ ਕੋਲ ਇੱਥੇ ਕੀਰਤਨ 'ਤੇ ਆਇਆ। ਇੱਥੇ ਬਰਨਾਲੇ ਸੀ ਸੰਗਰੂਰ, ਅਤੇ ਦਿਨੇ ਮੁੜ ਕੇ ਲੁਧਿਆਣੇ ਜਾਣਾ ਸੀ ਕੀਰਤਨ 'ਤੇ, ਰਾਤ ਅਸੀਂ ਆਣ ਕੇ ਇੱਥੇ ਰੁਕੇ। ਦਿਨ ਚੜ੍ਹਿਆ ਅਤੇ ਮੈਨੂੰ ਬਾਬਾ ਜੀ ਦਾ ਫੋਨ ਆਇਆ, ਕਹਿੰਦੇ ਕਿੱਥੇ ਆ, ਮੈਂ ਆਪਣੇ ਕਮਰੇ ਸੁੱਤਾ ਪਿਆ, ਮੈਂ ਜਲਦੀ ਨਾਲ ਉੱਠਿਆ, ਮੈਂ ਕਿਹਾ ਮਹਾਰਾਜ ਜੀ ਦਾ ਫੋਨ ਆਇਆ, ਕਹਿੰਦੇ ਕਿੱਥੇ ਆ, ਜਲਦੀ ਜਲਦੀ ਮੇਰੇ ਕੋਲ ਆ। ਮੈਂ ਗਿਆ ਬਾਬਾ ਜੀ ਦੇ ਕੋਲ, ਉਤਰਾ ਹੀ ਇਸ਼ਨਾਨ ਨਹੀਂ ਕੀਤਾ, ਬਸ ਜਿਵੇਂ ਸੀ ਬਸ ਦਸਤਾਰ ਬੰਨ ਕੇ ਭੱਜ ਗਿਆ ਬਾਬਾ ਜੀ ਕੋਲ। ਮੈਨੂੰ ਕਹਿੰਦੇ ਤੂੰ ਘਰ ਭੱਜਾ, ਘਰ ਜਾ ਆਪਦੇ। ਮੈਂ ਕਿਹਾ ਮਹਾਰਾਜ ਕੀ ਗਲਤੀ ਹੋ ਗਈ, ਮੈਂ ਕਿਹਾ ਜੀ ਲੁਧਿਆਣੇ ਕੀਰਤਨ 'ਤੇ ਜਾਣਾ। ਕਹਿੰਦੇ ਕਿਤੇ ਨਹੀਂ ਜਾਣਾ, ਤੂੰ ਆਪਦੇ ਘਰ ਜਾ ਬਸ। ਮੈਂ ਬੜਾ ਮਨ 'ਚ ਸੋਚਾਂ ਵੀ ਕੋਈ ਗਲਤੀ ਹੋ ਗਈ ਆ, ਜਾਂ ਮੇਰੇ ਬਾਰੇ ਕਿਸੇ ਨੇ ਬਾਬਾ ਜੀ ਨੂੰ ਕੁਝ ਕਹਿ ਤਾ ਵੀ ਜਿਹੜਾ ਬਾਬਾ ਜੀ ਨੇ ਮੇਰੇ 'ਤੇ ਗੁੱਸੇ ਹੋਏ ਪਏ ਵੀ ਤੂੰ ਘਰੇ ਭੱਜ ਜਾ ਆਪਦੇ। ਮੈਨੂੰ ਦਵਾ ਦਵ ਉੱਥੋਂ ਪ੍ਰਸ਼ਾਦ ਦਿੱਤਾ ਅਤੇ ਕਹਿੰਦੇ ਜਾ ਭੱਜਾ ਬਸ ਤੂੰ, ਜਾ ਜਾ ਇਤਨਾ ਕਾਹਲੀ ਨਾਲ ਹੀ। ਅਤੇ ਸੱਚ ਜਾਣਿਓ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਕਹਿੰਦਾ ਪਿਆ, ਜਦੋਂ ਮੈਂ ਘਰ ਪਹੁੰਚਿਆ ਅਤੇ ਜਾਂਦਿਆਂ ਮੇਰੀ ਮਾਤਾ ਨੂੰ ਅਟੈਕ ਹੋ ਗਿਆ ਉਸੇ ਵੇਲੇ। ਬੋਲੋ ਵਾਹਿਗੁਰੂ। ਮੈਂ ਜਲਦੀ ਦੇ ਨਾਲ ਦਾਖਲ ਕਰਾਇਆ ਅਤੇ ਵਾਹਿਗੁਰੂ ਨੇ ਕਿਰਪਾ ਕੀਤੀ, ਬਾਬਾ ਆਨੰਦ ਸਿੰਘ ਜੀ ਨੇ ਮਿਹਰਾਂ ਕੀਤੀਆਂ, ਮਾਤਾ ਜੀ ਸ਼ਾਮ ਤੱਕ ਹੋਸ਼ ਆ ਗਈ। ਮੈਂ ਰਾਤ ਨੂੰ ਰੋ ਕੇ ਬਾਬਾ ਜੀ ਨੂੰ ਫੋਨ ਲਾਇਆ, ਮੈਂ ਕਿਹਾ ਬਾਬਾ ਜੀ ਜੇ ਤੁਹਾਨੂੰ ਪਤਾ ਸੀ ਤਾਂ ਮੈਨੂੰ ਦੱਸ ਦਿੰਦੇ ਆ ਗੱਲ, ਜੇ ਤੁਹਾਨੂੰ ਪਤਾ ਲੱਗ ਗਿਆ ਸੀ ਵੀ ਤੇਰੇ ਘਰਿਆ ਭਾਣਾ ਵਰਤਣ ਵਾਲਾ ਤਾਂ ਮੈਨੂੰ ਦੱਸ ਦਿੰਦੇ। ਅਤੇ ਬਾਬਾ ਜੀ ਕਹਿੰਦੇ ਜੇ ਤੈਨੂੰ ਪਹਿਲਾਂ ਦੱਸ ਦਿੰਦਾ ਤੂੰ ਘਰ ਨਹੀਂ ਸੀ ਪਹੁੰਚਣਾ। ਗੱਜ ਕੇ ਬੋਲੋ। ਓਏ ਉਹਨਾਂ ਲੋਕਾਂ ਦੇ ਮੂੰਹ 'ਤੇ ਕਰਾਰੀ ਚਪੇੜ ਮਾਰਨ ਲੱਗਾ ਪਿਆਰਿਓ, ਜਿਹੜੇ ਕਹਿੰਦੇ ਸੀ ਬਾਬਾ ਜੀ, ਬਾਬਾ ਜੀ ਦਾ ਗੜਵਾਈ ਸੀ, ਬਾਬਾ ਜੀ ਦਾ ਇਤਨਾ ਸੀ ਇਤਨਾ ਸੀ। ਮੈਂ ਹੁਣ ਆ ਪਿਛਲੀ ਪੁੰਨਿਆਂ ਦੀ ਬਰਸੀ ਦੀ ਗੱਲ ਆ ਬਾਬਾ ਈਸ਼ਰ ਸਿੰਘ ਜੀ ਦੀ, ਸ਼ਾਮੀ ਆਇਆ 5 ਕੁ ਵਜੇ, ਇੱਥੇ ਕੜੀ ਪਕੌੜਿਆਂ ਦਾ ਲੰਗਰ ਲੱਗਾ ਅਤੇ ਮੈਂ ਉੱਥੋਂ ਇੱਕ ਪ੍ਰਸ਼ਾਦਾ ਛਕ ਲਿਆ, ਭੁੱਖ ਹੀ ਨਹੀਂ ਕੋਈ ਰਹੀ ਮੁੜ ਕੇ। ਅਤੇ ਰਾਤ ਨੂੰ ਬਾਬਾ ਜੀ ਹਰ ਵਾਰੀ, ਇਕੱਲੀ ਅੱਜ ਨਹੀਂ,
ਜਿਹੜਾ ਭੋਗਦਾ ਪ੍ਰਸ਼ਾਦਾ ਆਉਂਦਾ ਬਾਬਾ ਜੀ ਸਾਨੂੰ ਉਹ ਛਕਾਉਂਦੇ ਸਾਰੇ ਸਿੰਘਾਂ ਨੂੰ ਆਪ ਆਪਣੇ ਮੁਬਾਰਕ ਹੱਥਾਂ ਨਾਲ। ਅਤੇ ਮੈਂ ਪ੍ਰਸ਼ਾਦਾ ਛਕਾ ਨਹੀਂ, ਬਾਬਾ ਜੀ ਨੇ ਪਵਨ ਨੂੰ ਆਖਿਆ, ਕਹਿੰਦੇ ਉਹਨੂੰ ਬੁਲਾ ਕੇ ਲਿਆ ਕਿ ਪ੍ਰਸ਼ਾਦਾ ਛਕ ਲਿਆ ਆਣ ਕੇ। ਮੈਨੂੰ ਪਵਨ ਨੇ ਫੋਨ ਕੀਤਾ, ਕਹਿੰਦਾ ਆਣ ਕੇ ਪ੍ਰਸ਼ਾਦਾ ਛਕ ਲਿਆ, ਬਾਬਾ ਜੀ ਕਹਿੰਦੇ ਆ। ਮੈਂ ਫਿਰ ਨਾ ਆਇਆ, ਆ 11:30 ਵੱਜ ਗਏ, 12:15 ਸੀ, ਉੱਥੇ ਇਕੱਠੇ ਹੀ ਬੈਠੇ ਸੀ ਬਾਬਾ ਜੀ, ਆਸਣ 'ਤੇ ਬੈਠੇ ਸੀ, ਕੋਲ ਬੈਠੇ। ਮੈਨੂੰ ਕਹਿੰਦੇ ਤੂੰ ਪ੍ਰਸ਼ਾਦਾ ਨਹੀਂ ਛਕਿਆ? ਮੈਂ ਕਿਹਾ ਨਹੀਂ। ਕਹਿੰਦੇ ਲੈ ਹੁਣੇ ਛਕਾਉਣਾ ਤੈਨੂੰ ਮੈਂ, ਬੋਲੋ ਵਾਹਿਗੁਰੂ। ਮੈਂ ਇਹਨਾਂ ਦੇ ਹੱਥ ਫੜ ਲਏ, ਮੈਂ ਕਿਹਾ ਜੀ ਮੈਂ ਆਪੇ ਹੀ ਲੈ ਲੈਣਾ। ਕਹਿੰਦੇ ਨਹੀਂ ਨਹੀਂ ਮੈਂ ਗਰਮ ਕਰਕੇ ਤੈਨੂੰ ਦੇਣਾ। ਅੱਜ ਤੱਕ 10 ਸਾਲ ਹੋ ਗਏ ਮੈਨੂੰ 11 ਬਾਬਾ ਜੀ ਦੇ ਨਾਲ ਸੇਵਾ ਕਰਦੇ, ਇਹਨਾਂ ਸੰਤਾਂ ਨਾਲ, ਅਤੇ ਕਦੇ ਮੈਂ ਨਹੀਂ ਵੇਖਿਆ ਵੀ ਕੋਈ ਗੜਬਈ ਨਾਲ ਫਿਰਦਾ ਹੋਵੇ ਜਾਂ ਕੋਈ ਸੇਵਾਦਾਰ, ਆਪੇ ਹੀ ਸਾਰਾ ਕੰਮ ਕਰਦੇ ਆ। ਇੱਥੋਂ ਤੱਕ ਕਈ ਵਾਰੀ ਹੋਇਆ ਪਿਆਰਿਓ ਸਾਡੇ ਕੋਲੋਂ ਬਾਬਾ ਜੀ ਛੱਕਦੇ ਨਹੀਂ, ਸਾਨੂੰ ਛਕਾਉਂਦੇ ਜ਼ਰੂਰ ਨੇ। ਗੱਜ ਕੇ ਬੋਲੋ, ਆਓ ਹੁਣ ਪੜ੍ਹ ਲਓ ਇੱਕ ਗੱਜ ਵੱਜ ਕੇ, ਆਪੇ ਧਾਰਨਾ ਹੀ ਸਾਰਾ ਕੁਝ ਬੋਲ ਦੇਣਾ। ਬਾਬਾ ਆਨੰਦ ਸਿੰਘ ਜੀ ਦੀ ਇਹਨਾਂ ਸਤਿਪੁਰਸ਼ਾਂ ਦੀ ਵਡਿਆਈ ਉਹ ਧਾਰਨਾ ਨੇ ਆਪੇ ਹੀ ਕਰ ਦੇਣੀਆਂ। ਸਾਰੇ ਬੋਲਿਓ ਜਿਹੜੇ ਪਿਆਰ ਕਰਦੇ ਜੋ। ਬੋਲੀਆਂ ਨਾ ਮਾਰੋ ਲੋਕੋ, ਪਿਆਰੇ ਜੀ ਦਾ ਨਾਂ ਲੈ ਕੇ। ਬੋਲੀਆਂ ਨਾ ਮਾਰੋ ਲੋਕੋ, ਪਿਆਰੇ ਜੀ ਦਾ ਨਾਂ ਲੈ ਕੇ। ਸਾਰੀ ਸੰਗਤ ਕਿਰਪਾ ਕਰੋ, ਬਾਬਾ ਆਨੰਦ ਸਿੰਘ ਜੀ ਮਹਾਰਾਜ ਦੇ ਪਿਆਰ ਵਿੱਚ ਉਂਗਲ ਕੀਤੀ, ਕਹਿੰਦੇ ਨਾਨਕ ਸਰ ਇਸ ਤਰ੍ਹਾਂ ਹੁੰਦਾ। ਉਹ ਇਹਨਾਂ ਨੂੰ ਦੱਸੋ ਭਾਈ ਨਾਨਕ ਸਰ ਇਸ ਤਰ੍ਹਾਂ ਦਾ ਵਾ ਜਿਹਨੇ ਘਰ ਘਰ ਵਿੱਚ ਪੂਜਾ ਕਰਨ ਲਾ ਤੀ, ਸਿਮਰਨ ਕਰਨ ਲਾ ਤਾ। ਨਾਨਕ ਸਰ ਇੱਕ ਇਸ ਤਰ੍ਹਾਂ ਦਾ ਵਾ ਜਿਹੜੇ ਇਕੱਲੇ ਇਕੱਲੇ ਸੰਗੀ ਨੂੰ ਜਪਤਾ ਪਾਲਾ ਬਣਾ ਦਿੱਤਾ। ਅਤੇ ਮਾਫ ਕਰਿਓ ਸਾਧ ਸੰਗਤ ਜੀ, 10-15 ਕਿਲੋ ਆਲੂ ਗੰਢੇ ਲੈ ਲਈਏ, ਉਹ ਪਾਈਆ ਕੇ ਵਿੱਚੋਂ ਖਰਾਬ ਨਿਕਲੀ ਆਉਂਦੇ ਆ। ਏਡਾ ਵੱਡਾ ਹਜ਼ਾਰਾਂ ਦੀ ਤਾਦਾਦ ਵਿੱਚ ਨਾਨਕ ਸਰ ਦੇ ਅਸਥਾਨ ਨੇ, ਅਤੇ ਸਾਧ ਸੰਗਤ ਜੀ ਲੱਖਾਂ ਦੀ ਤਾਦਾਦ ਵਿੱਚ ਸੇਵਾਦਾਰ ਨੇ, ਜੇ ਵਿੱਚੋਂ 2-4 ਮਾੜੇ ਨਿਕਲ ਆਏ ਨੇ, ਇਹਦਾ ਮਤਲਬ ਇਹ ਨਹੀਂ ਵੀ ਸਾਰਾ ਨਾਨਕ ਸਰ ਹੀ ਮਾੜਾ ਹੋ ਗਿਆ। ਬੋਲੋ ਪਿਆਰਿਓ, ਬੋਲੋ ਵਾਹਿਗੁਰੂ ਵਾਹਿਗੁਰੂ। ਦੱਸੋ ਦਿਨ ਜੇ ਕਿਹੜਾ ਹੈ ਜਹਾਨ ਤੇ, ਦੱਸੋ ਕਿਹੜਾ ਹੈ ਜਹਾਨ ਤੇ। ਬੋਲੀਆਂ ਨਾ ਮਾਰੋ ਲੋਕੋ, ਬਾਬਾ ਜੀ ਦਾ ਨਾਂ ਲੈ ਕੇ। ਬੋਲੀਆਂ ਨਾ ਮਾਰੋ ਲੋਕੋ, ਬਾਬਾ ਜੀ ਦਾ ਨਾਂ ਲੈ ਕੇ। ਬੋਲੀਆਂ ਨਾ ਮਾਰੋ ਲੋਕੋ, ਬਾਬਾ ਜੀ ਦਾ ਨਾਮ ਲੈ ਕੇ। ਬੋਲੀਆਂ ਨਾ ਮਾਰੋ ਲੋਕੋ, ਬਾਬਾ ਜੀ ਦਾ ਨਾਮ ਲੈ ਕੇ। ਬੋਲੀਆਂ ਨਾ ਇੱਕ ਗੱਲ ਪਿੱਛੇ ਵੱਡੇ ਏਡੀ ਸੰਪਰਦਾ ਨੂੰ ਏਡੇ ਵੱਡੇ ਮਹਾਂਪੁਰਸ਼ਾਂ 'ਤੇ ਦਾਗ ਲਾਉਣਾ, ਉਂਗਲ ਕਰਨੀ। ਸਾਧ ਸੰਗਤ ਜੀ, ਮੈਂ ਇੱਕ ਤੁਹਾਡੇ ਚਰਨਾਂ 'ਚ ਬੇਨਤੀ ਕਰਕੇ ਹੁਣ ਸਮਾਪਤੀ ਕਰਨ ਲੱਗਾ। ਜੇ ਤਾਂ ਸਾਡਾ ਬੱਚਾ ਕੋਈ ਗਲਤੀ ਕਰ ਲਏ, ਗੁੱਸਾ ਨਾ ਕਰਿਓ ਹੁਣ ਗੱਲ ਦਾ, ਮੰਨ ਲਓ ਕੋਈ ਸਾਡਾ ਤੁਹਾਡਾ ਬੱਚਾ ਆ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਬੈਠੇ, ਜੋ ਇਮਾਨਦਾਰੀ ਨਾਲ ਆ ਗੱਲ ਕਰਿਓ ਕਿ ਜਿਹੜੇ ਤੁਸੀਂ ਕੁੱਛੜ ਚੱਕੇ ਨੇ ਜਾਂ ਜਿਹੜੇ ਇੱਕ ਇੱਕ ਦੋ ਦੋ ਬੱਚੇ ਨੇ, ਆਪਾਂ ਸਾਰੀ ਜ਼ਿੰਦਗੀ ਇਹਨਾਂ ਦੀ ਗਰੰਟੀ ਦੇ ਸਕਦੇ ਹਾਂ? ਬੋਲੋ ਵਾਹਿਗੁਰੂ, ਉੱਚੀ ਬੋਲੋ, ਵਾਹਿਗੁਰੂ। ਨਹੀਂ ਨਾ, ਅੱਛਾ ਫਿਰ ਜੇ ਕੋਈ ਕਿਸੇ ਦਾ ਬੱਚਾ ਗਲਤੀ ਕਰ ਲਏ, ਆਪਾਂ ਕਹਿੰਦੇ ਜੀ ਉਹਨੇ ਐਂ ਕੀਤਾ, ਉਹਨੇ ਐਂ ਕੀਤਾ, ਜੇ ਸਾਡਾ ਬੱਚਾ ਉਹ ਗਲਤੀ ਕਰ ਲਏ ਫਿਰ ਪਤਾ ਕੀ ਕਹਿਣਗੇ? ਉਹ ਵੇਖੋ ਜੀ ਰਿਵਾਜ਼ ਆ ਅੱਜ ਕੱਲ੍ਹ ਇਸ ਤਰ੍ਹਾਂ ਹੀ ਚੱਲਦਾ। ਬੋਲੋ ਵਾਹਿਗੁਰੂ। ਜੇ ਦੂਜੇ ਨੇ ਕੀਤੀ ਤਾਂ ਤੈਨੂੰ ਗਲਤੀ ਲੱਗੀ, ਜੇ ਆਪ ਕੀਤੀ ਤਾਂ ਫਿਰ ਕਹਿੰਦਾ ਰਿਵਾਜ਼ ਬਣ ਗਿਆ।
इस करके माफ करना सात संगत जी, आओ उन्हां रब दे प्यारियां ते आपां इस तरह की कोई चिक्कड़ कोई दूषणबाजी ना करिए। एक मैं बेनती करके समाप्ति करन लगा, सात संगत एक अद्धा ग्राम भी तकड़ी दे उत्ते वध जाए ना तो वह पला भारी हो जाता, एक अद्धा ग्राम। बोलो वाहेगुरु वाहेगुरु। जिन्ना का आप सौदा लैना, मान लो 5 किलो खंड लई तो 5 किलो का एक पासे वट्टा हुंदा, थोड़ा जा भी भार वध गया तो वह दूजे पासे नूं उहने कंडे ने निफ जाना उस तरीके नाल। हुण इत्थे 100 दे विचों 99 नंबर लए ने, आपां 100 दे विचों 1 नंबर जिहड़ा नहीं आया आपां तां फेल करन ते लगे आ। स्कूल दे विच 100 दे विचों 33 नंबर आ जाण बच्चा पास हो जांदा। इह नानक सर संपर्दा 100 चों 100% लै रही आ। चलो जे मन लो 99% तुसीं ला लो तां वी टॉप मैरिट दे संपर्दा नानक सर चलदी पई आ, 1 दे नंबर पिछे असीं फेल करन दे लगे आ। बोलो वाहेगुरु वाहे। सारे बोलो वाहेगुरु। कलगी वालिया तेरे स्कूल अंदर मैं सुनिया सी लगदी फीस कोई ना, जदों वेख्या क्लास दे विच जाके पढ़न वालिया दे धड़ां ते सीस कोई ना। यह तो वह वा इन्हां ते मर जीवड़ियां दी कौम आ, यह मर जीवड़ियां दी संपर्दा वा। इत्थे ते कल्ले कल्ले सिख नूं माला फड़ाई आ, किड्डी किड्डी वेखो गुणी ज्ञानी बना दिता, सिमरन वाले बना दिता। आ जदों आई दा राह दे विच संगतां पाठ करदियां आउंदियां, राह दे विच संगतां माला फेरदियां ने, तुसीं दसो भी किहड़ी संपर्दा च इतना हो रहेगा, किहड़ी संपर्दा इन्ना पाठ सिमरन पूजा कराउंदी आ। सो साध संगत जी रही विचार जो बाबा आनंद सिंह जी महाराज जी दे घर दे तीजे सेवादार बाबा लखा सिंह जी महापुरश, साध संगत जी दिन रात इन्हां महापुरशां नाल विचरन दा मौका मिलदा, कदे नहीं वेख्या भी इन्हां ने कदे आराम कीता होवे। हर वेले यही फिक्र आ भी इत्थे जाणा उत्थे जाणा, आह काम करने आह करने आ। तो साध संगत जी सानू कलियां गलतियां दिसियां, कदे आह काम नहीं दिसे। मैं कह एक बेनती करके समाप्ति करा, जे मेरे विच कोई गलती आ, मेरे विच कोई गुनाह है, इहदे विच मेरे बापू का कोई कसूर नहीं आ। बोलो वाहेगुरु। ये कमियां मेरिया ने, मेरिया गलतियां ने, मैं नलायक हाँ, पर इहदा मतलब यह नहीं भी मेरा बापू भी नलायक आ। इन्होंने तो पता नहीं किन्नियां संगतां नूं उतारना कित्थे, उहने तो मैनू मुल्कां दे नाम ही नहीं पता जिथे जिथे जाके महापुरशां ने अमृत संचार कराते आ, कितें कितें संगतां नूं सिखी दे लड़ लाया। सो इस करके आओ अति सत्कारयोग बाबा धर्मेंद्र सिंह जी उन्हां दी मिठी रसना तो आपां अगला सत्कारयोग बाबा अवनीत सिंह जी आओ उन्हां दी मिठी रसना तो आपां आनंद माणिए। होइयां भुल्लां दी खिमा सारी संगत असीस बख्शो। सारे आखो जी वाहेगुरु जी का खालसा वाहेगुरु जी की फतेह। हम गुरमुख प्यारे भाई अवनीत।